like this. बॉडी लूज छोड़ो। हाँ जी, की नाम अपना? मेरा नाम दीप सिंह है। ठीक है। लखवाली पीली गंगा तो है। ਤੁਹਾਨੂੰ ਕੀ ਪ੍ਰੋਬਲਮ ਸੀਗੀ? ਮੇਰੇ ਸਵੈਕਲ ਸੀਗਾ, ਮੋਢਿਆਂ 'ਚ ਦਰਦ ਸੀਗਾ ਹੂੰ ਤੇ ਢੂਈ 'ਚ ਵੀ ਦਰਦ ਸੀਗਾ। ਠੀਕ ਯਾਨੀ ਕਿ ਹੈ। ਪੂਰੇ ਬਦਨ 'ਚ ਦਰਦ ਹੋ ਰਿਹਾ ਸੀਗਾ। ਓਕੇ। ਇੱਥੇ ਆਏ ਬਾਅਦ ਮੈਨੂੰ ਬਹੁਤ ਜ਼ਿਆਦਾ ਰਿਲੀਫ ਅੱਛਾ। ਮਹਿਸੂਸ ਹੋਇਆ। ਪੂਰੇ ਦੋਨੇ ਬਾਹਾਂ 'ਚ ਦਰਦ ਹੁੰਦਾ ਸੀਗਾ। ਠੀਕ ਹੈ, ਤਕਲੀਫ ਤੁਸੀਂ ਕਾਫੀ ਸੀਗੇ। ਕਾਫੀ ਤਕਲੀਫ ਸੀ, ਧੌਣ ਵੀ ਬਹੁਤ ਜ਼ਿਆਦਾ ਤਕਲੀਫ ਸੀਗਾ। ਇੱਥੇ ਆਏ ਬਾਅਦ ਰਿਲੀਫ ਮਿਲਿਆ। ਅੱਛਾ, ਦਿਨਚਰਿਆ ਤੁਹਾਡੇ ਕੀ ਕੁਝ ਫਰਕ ਆਇਆ ਹੋਰ? ਮੇਰੇ 100 ਚੋਂ 100% ਫਰਕ ਹੈ। ਫਰਕ ਪਿਆ ਹੁਣ ਬਹੁਤ ਜ਼ਿਆਦਾ। ਰੋਟੀ ਵੀ ਨਹੀਂ ਚੰਗੀ ਲੱਗਦੀ ਸੀ, ਇੰਨੀ ਬੁਰੀ ਹਾਲਤ ਸੀ। ਮਤਲਬ ਉਸ ਤੋਂ ਬਾਅਦ ਹੁਣ ਕਾਫੀ ਬੈਟਰ ਮਹਿਸੂਸ ਹੈ। ਹੁਣ ਬਹੁਤ ਜ਼ਿਆਦਾ ਬੈਟਰ ਮਹਿਸੂਸ ਹੋ ਰਿਹਾ।